ਬੀਤੇ 7-8 ਸਾਲਾਂ ਤੋਂ ਪੰਜਾਬੀ ਗੀਤਾਂ ਵਿੱਚ ਕਾਫੀ ਬਦਲਾਅ ਆਇਆ ਹੈ। ਗੀਤਾਂ ਵਿੱਚ ਸਾਜ਼ ਵੱਧ ਤੋਂ ਵੱਧ ਪੱਛਮੀ ਸੁਰ ਨੂੰ ਮਿਲ ਰਹੇ ਹਨ। ਟਾਵੇਂ ਟਾਵੇਂ ਗੀਤਾਂ ਵਿੱਚ ਕਦੇ ਕਦਾਈਂ ਸ਼ਾਇਦ ਕੋਈ ਸਰੰਗੀ, ਅਲਗੋਜ਼ੇ ਜਾਂ ਢੱਡ ਸੁਣ ਨੂੰ ਮਿਲੇ। ਗੀਤਾਂ ਦੇ ਬੋਲਾਂ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਇਹ ਬੋਲ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਹਨ। ਇਹਨਾਂ ਗੀਤਾਂ ਵਿੱਚ ਲਗਾਤਾਰ ਹੀ ਅਸਲਿਆਂ ਦਾ, ਮਾਰਕੁੱਟ ਦਾ, ਨਸ਼ਿਆਂ ਦਾ ਅਤੇ ਕੁੜੀਆਂ ਦਾ ਜ਼ਿਕਰ ਕੀਤਾ ਜਾਂਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹਨਾਂ ਗੀਤਾਂ ਦਾ ਬੁਰਾ ਅਸਰ ਸਾਡੇ ਨੌਜਵਾਨਾਂ 'ਤੇ ਪੈ ਰਿਹਾ ਹੈ। ਇਹਨਾਂ ਗੀਤਾਂ ਨੂੰ ਸੁਣ ਹਰ ਕੋਈ ਵੈਲੀ ਬਣਨ ਵਿੱਚ ਲੱਗਿਆ ਹੋਇਆ ਹੈ। ਸ਼ਾਇਦ ਇਸ ਲਈ ਭਾਵੇਂ ਨਸ਼ਿਆਂ ਦੀ ਗੱਲ ਹੋਵੇ, ਭਾਵੇਂ ਮਾਰਕੁੱਟ ਦੀ ਗੱਲ ਹੋਵੇ, ਅੱਜ ਕੱਲ੍ਹ ਸਾਡੀ ਕਮਿਊਨਿਟੀ ਦਾ ਨਾਂ ਸਭ ਤੋਂ ਅੱਗੇ ਆ ਰਿਹਾ ਹੈ। ਇਹ ਕਿੰਨੀ ਅਫਸੋਸ ਦੀ ਗੱਲ ਹੈ। ਇਸ ਮਾਹੌਲ ਨੂੰ ਵੇਖ ਬੀਤੇ ਦਿਨੀ ਪੰਜਾਬ ਦੇ ਕਲਚਰਲ ਅਫੇਅਰ ਮਿਨਿਸਟਰ ਨਵਜੋਤ ਸਿੰਘ ਸਿੱਧੂ ਨੇ ਇਹ ਐਲਾਨ ਕਰ ਦਿੱਤਾ ਕਿ ਗਵਰਨਮੈਂਟ ਵੱਲੋਂ ਪੰਜਾਬੀ ਸੱਭਿਆਚਾਰਕ ਕਮਿਸ਼ਨ ਦੀ ਸਥਾਪਨਾ ਕੀਤੀ ਜਾਵੇਗੀ। ਪੰਜਾਬੀ ਗੀਤਾਂ ਦੀ ਨਿਸ਼ਾਨਦੇਹੀ ਵਾਸਤੇ ਇਹ ਪੰਜਾਬ ਸੱਭਿਆਚਾਰ ਕਮਿਸ਼ਨ, ਜਿਹਦੇ ਚੇਅਰਮੈਨ ਚੀਫ ਮਿਨਿਸਟਰ ਸਾਹਿਬ ਹੋਣਗੇ, ਵਾਈਸ ਚੇਅਰਮੈਨ ਮੈਂ ਹੋਊਂਗਾ, ਕਿਉਂਕਿ ਇਹਦੀ ਸਰਕਾਰ ਦੀ ਪੂਰੀ ਇਨਵੋਲਵਮੈਂਟ, ਹੋਮ ਮਿਨਿਸਟਰੀ ਨੂੰ ਇਹਦੇ ਨਾਲ ਪੂਰੀ ਤਰ੍ਹਾਂ ਇਨਵੋਲਵ ਕਰਾਂਗੇ। ਤੁਹਾਡੇ ਕੋਲ ਸਾਰੇ ਉਹ IPC ਦੇ ਕੋਡ ਨੇ ਜਿਹਦੇ ਅਧੀਨ ਨਾ ਸਿਰਫ ਮਿਨੀਮਮ 300 ਰੁਪਏ ਦਾ ਜੁਰਮਾਨਾ ਪਰ 3 ਮਹੀਨੇ ਦੀ ਕੈਦ ਵੀ FIR ਹੋਣ ਤੋਂ ਬਾਅਦ ਹੋ ਸਕਦੀ ਹੈ। ਇਹਨਾਂ ਕਮਿਸ਼ਨ ਦੇ ਮੈਂਬਰਾਂ ਦੀ ਚੋਣ ਪ੍ਰਸਿੱਧ ਲੇਖਕ ਸੁਰਜੀਤ ਪਾਤਰ ਹੋਣੀ ਕਰਨਗੇ। ਇਸ ਕਮਿਸ਼ਨ ਦਾ ਇਹੀ ਮਕਸਦ ਰਹੇਗਾ ਕਿ ਸਾਡੇ ਇਤਿਹਾਸ, ਸਾਡੇ ਸੱਭਿਆਚਾਰ ਨੂੰ ਸਾਂਭਿਆ ਜਾਵੇ, ਅਸ਼ਲੀਲ ਗੀਤਾਂ ਨੂੰ ਬੈਨ ਕੀਤਾ ਜਾਵੇ, ਇਸ ਉਮੀਦ ਦੇ ਨਾਲ ਕਿ ਸ਼ਾਇਦ ਇਹਨਾਂ ਗੀਤਾਂ ਨੂੰ ਬੈਨ ਕਰਨ ਤੋਂ ਬਾਅਦ ਪੰਜਾਬ ਕੀ ਦੁਨੀਆ ਭਰ ਵਿੱਚ ਵੱਸ ਰਹੇ ਪੰਜਾਬੀ ਨਸ਼ੇ ਅਤੇ ਮਾਰਕੁੱਟ ਤੋਂ ਪਰਹੇਜ਼ ਕਰਨਗੇ। ਸਿੱਧੂ ਸਾਹਿਬ ਅਤੇ ਉਹਨਾਂ ਦੇ ਸਾਥੀ ਆਪਣੀ ਇਸ ਕੋਸ਼ਿਸ਼ ਵਿੱਚ ਕਿੰਨੀ ਕੁ ਸਫਲਤਾ ਹਾਸਲ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।